ਸੁਣੋ ਤਵਨਾ ਪਿਛਲ ਪਾਣੀ ਜੇ ਮੱਛੀ ਨੂੰ ਪਿਆਰ ਹੈ ਨਾ ਪਾਣੀ ਦੇ ਨਾਲ ਮਨ ਜਾਂਦਾ ਹੀ ਨਹੀਂ ਮਹਾਰਾਜ ਜੀ ਕਹਿੰਦੇ ਜੋ ਪ੍ਰਾਣੀ ਜਲ ਬਿਨ ਹੈ ਮਰਦਾ ਤਿਉ ਸਿੱਖ ਗੁਰ ਬਿਨ ਮਰ ਜਾਂਦਾ ਐਵੇਂ ਦਾ ਤੇਰਾ ਪਿਆਰ ਹੋਵੇ ਵੀ ਤੈਨੂੰ ਰੱਬ ਦੇ ਦਰਸ਼ਨ ਨਾ ਹੋਣ ਤੇਰੀ ਤੇਰੇ ਅੰਦਰ ਜਾਣ ਨਿਕਲੀ ਸਵੇਰੇ ਉੱਠੇ ਤੇਰਾ ਮਨ ਕਰੇ ਸਾਧੂ ਸਾਹਿਬ ਅੱਖਾਂ ਬੰਦ ਕਰਕੇ ਵੇਖ ਲਾ ਉਹਨਾਂ ਦੇ ਵੱਡੇ ਭਾਗ ਹੁੰਦੇ ਨੇ ਜਿਹੜੇ ਗੁਰੂ ਸਤਿਗੁਰੂ ਕਾਰਜ ਸਿੱਖ ਖਾਏ ਸੋ ਭਲ ਕੇ ਉੱਠਣ ਨਾਮ ਕਹਿ ਉਦਮ ਕਰੇ ਭਲ ਕੇ ਪ੍ਰਭਾਤੀ ਇਸ਼ਨਾਨ ਕਰੇ ਅੰਦਰ ਸਰਨਾ ਹੈ ਵੱਡੇ ਭਾਗ ਹੁੰਦੇ ਨੇ ਉਹਨਾਂ ਦੇ ਉੱਤੋਂ ਹੀ ਵੱਡੇ ਭਾਗ ਹੁੰਦੇ ਨੇ ਕਹਿੰਦੇ ਜੇ ਗੁਰ ਝਿੜਕੇ ਤਾਂ ਮਿੱਠਾ ਲਾ ਗਿਆ ਜੇ ਬਖਸ਼ੇ ਤਾਂ ਗੁਰ ਫਿਰ ਕਹਿੰਦੇ ਚੱਕਰ ਚਾਂਦੀ ਵੀ ਹੁੰਦਾ ਸਿੱਖ ਗੁਰ ਸਿੱਖ ਗੁਰ ਵੇਖ ਜਿਹੜੇ ਸਤਿਗੁਰ ਸਾਹਿਬ ਇਹਨਾਂ ਅੱਖਾਂ ਨਾਲ ਆ ਕੇ ਵੇਖ ਲੈਂਦੇ ਆ ਤੇ ਅਸੀਂ ਇਹੀ ਮੰਗਦੇ ਹਾਂ ਸਤਿਗੁਰ ਸਾਹਿਬ ਮੋਏ ਮੋਏ ਤੋਂ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ ਉਹਨਾਂ ਨੇ ਤੇਰਾ ਵੇਖਿਆ ਨਹੀਂ ਫਿਰ ਉਹਨਾਂ ਨੇ ਯਤਨ ਕੀਤਾ ਉਹਨਾਂ ਨੇ ਪਿਆਰ ਇੰਨਾ ਪਾਲਿਆ ਸਤਿਗੁਰ ਦੇ ਨਾਲ ਜੋ ਹਮ ਬੰਧੇ ਮੋਹ ਖਾਸ ਹਮ ਪ੍ਰੇਮ ਬੰਧਨ ਤੋਂ ਬੰਧੇ ਆਪਣੇ ਛੁੱਟਣ ਤੋਂ ਯਤਨ ਕਰੋ ਕਹਿੰਦੇ ਰੱਬ ਤੂੰ ਛੁੱਟਾਉਣ ਮੇਰੇ ਪਿਆਰ ਉਹਨਾਂ ਨੇ ਇੱਦਾਂ ਪਿਆਰ ਪਾਲਿਆ ਫਿਰ ਰੱਬ ਮਜ਼ਬੂਰ ਹੋ ਗਿਆ ਦਰਸ਼ਨ ਦੇਣ ਨੂੰ ਫਿਰ ਮਨ ਨਾਮਾ ਕਹੇ ਜਦੋਂ ਭਗਵਾਨ ਦੇ ਵੀ ਫਿਰ ਕਹਿੰਦੇ ਕਹਿੰਦੇ ਹੁਣ ਮੈਂ ਰੱਬ ਵੇਖਿਆ ਮੇਰਾ ਪਿਓ ਕਹਿੰਦਾ ਸੀ ਰੱਬ ਨਹੀਂ ਹੈ ਤੇ ਰੱਬ ਨਾਲ ਗੱਲਾਂ ਕਰਦੇ ਰੱਬ ਕਹਿੰਦਾ ਤੂੰ ਕੌਣ ਹੈ ਕਹਿੰਦਾ ਮੈਂ ਜੀ ਨਾਮਾ ਕਹਿੰਦੇ ਕਿਹੜੇ ਕੰਮ ਆਇਆ ਉਹ ਜੀ ਕਹਿੰਦਾ ਤੇਰੀ ਵਾਰ ਨਾ ਚਮਕਾ ਕਹਿੰਦੇ ਦੂਧ ਪਿਓ ਉਹ ਬਿੰਦੇ ਰਾਏ ਨਾ ਹੀ ਤਾਂ ਘਰ ਕੋ ਬਾਪ ਦੇ ਸਾਰੇ ਦੂਧ ਕਟੋਰੇ ਕਰਦੇ ਪਾਣੀ ਕੱਪੜ ਗਾਏ ਨਾਮੇ ਤੇ ਆਵੇ ਏਕ ਭਗਤ ਮੇਰੇ ਹਿਰਦੇ ਵਸੇ ਨਾਮੇ ਦੇਖ ਨਾਰਾਇਣ ਸੇ ਫਿਰ ਕਹਿੰਦੇ ਤੂੰ ਕੌਣ ਰਹੇ ਕਹਿੰਦੇ ਮੈਂ ਜੀ ਨਾਮਾ ਏਦਾਂ ਗੱਲਾਂ ਕੀਤੀਆਂ ਰੱਬ ਨੇ ਉਹਨਾਂ ਨੇ ਕੀਤੀਆਂ ਜਿਹਨਾਂ ਨੇ ਆਖਿਆ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਉਹਨਾਂ ਨੇ ਕੀਤੀਆਂ ਗੱਲਾਂ ਤੇ ਅਸੀਂ ਵੀ ਯਤਨ ਕਰੀਏ ਸਤਿਗੁਰੂ ਸਾਹਿਬ ਜੀ ਸਾਨੂੰ ਇੰਨਾ ਪਿਆਰ ਤੇ ਚਰਨਾਂ ਦੇ ਨਾਲ ਸੰਗਰਾਮ ਦਾ ਧਿਆਨ ਹੈ ਸਤਿਗੁਰੂ ਸਾਹਿਬ ਉਹ ਹਰ ਦਿਹਾੜੇ ਲੋਕਾਂ ਨੇ ਕਹਿੰਦੇ ਕੁਰਬਾਨ ਜਾਈ ਉਸ ਵੇਲਾ ਸੁਹਾਰੀ ਜਿੱਤ ਕੁਮਰਿਆ ਦੁਆਰਿਆ ਹੈ ਕਹਿੰਦੇ ਮੈਂ ਦੀਵਾਰ ਨੇ ਭਲੇ ਹਾਰਨੇ ਜਾਂਦੇ ਉਹਨਾਂ ਦੇ ਉੱਤੋਂ ਹੋਂ ਕੁਰਬਾਨੇ ਜਾਊਂ ਮਿਹਰਬਾਨਾ ਹੋਂ ਕੁਰਬਾਨੇ ਜਾਊਂ ਹੋਂ ਕੁਰਬਾਨੇ ਜਾਊਂ ਤੇ ਨਾ ਕਹਿ ਲੈਣ ਜੋ ਤੇਰਾ ਨਾਮ ਲੈਣ ਜੋ ਤੇਰਾ ਨਾਮ ਤੇ ਨਾ ਕਹਿ ਹੋਂ ਮਹਾਰਾਜ ਜੀ ਤੇਰਾ ਨਾਮ ਜਪਦੇ ਮੈਂ ਤੇ ਆਪ ਵਾਰਨੇ ਭਲੇ ਹਾਰਨੇ ਜਾਂਦੇ ਜਿਹੜੇ ਅਕਾਲ ਪੁਰਖ ਨੂੰ ਪਿਆਰ ਕਰਦੇ ਨੇ ਸਬੋਧਈਏ ਪ੍ਰੇਮ ਦਾ ਸਤਿਗੁਰੂ ਸਾਹਿਬ ਔਖਿਓ ਕਿਵੇਂ ਕਹੀਏ ਸਤਿਗੁਰੂ ਨੂੰ ਰਾਜ ਭਾਗ ਨਹੀਂ ਚਾਹੀਦੇ ਮੈਨੂੰ ਕਿਉਂਕਿ ਜਿਹੜਾ ਬਾਪੂ ਹੀ ਇਹ ਹੋ ਗਿਆ ਦੇਖੋ ਨਾ ਜਿਵੇਂ ਬੱਚਾ ਜਨਮ ਲੈਂਦਾ ਬੱਚਾ ਜਨਮ ਲੈਣ ਦੇ ਬਾਅਦ ਉਹ ਆਪਣੇ ਬਾਪ ਦੀ ਹਰ ਜਾਇਦਾਦ ਦਾ ਹੱਕਦਾਰ ਹੋ ਜਾਂਦਾ ਹੈ ਕਾਨੂੰਨ ਦੇ ਵਿੱਚ ਵੀ ਲਿਖਿਆ ਦੇਖ ਕੇ ਅਸੀਂ ਕਹਿ ਦਿੰਦੇ ਨਾ ਮੈਂ ਜਾ ਕੇ ਪਟਵਾਰੀ ਨੂੰ ਮੇਰੀ ਇੰਨੇ ਨਹੀਂ ਮੇਰਾ ਹਿੱਸਾ ਵੱਖ ਕਰੋ ਫਿਰ ਉਹ ਕਹਿੰਦਾ ਮੇਰਾ ਵੀ ਹਿੱਸਾ ਵੱਖ ਕਰੋ ਇਸ ਲਈ ਕਹਿੰਦਾ ਕਿ ਉਹਨੂੰ ਪਤਾ ਮੈਂ ਜੰਮਦੇ ਇਸ ਘਰ ਦੇ ਵਿੱਚ ਮਾਲਕ ਆਇਆ ਤੇ ਇਹ ਵੇਖੋ ਇਹ ਬਾਪੂ ਤੇ ਸਭ ਨਿਧਾਨ ਦਾ ਸਪਸ਼ਟ ਸਿਧਾਨ ਠਾਕੁਰ ਕਰ ਕਰ ਧਰਿਆ ਤਲੀ ਦੇ ਧਰ ਕੇ ਵੇਖਿਆ ਮੇਰਾ ਪੁੱਤ ਆਵੇ ਮੋਹ ਮੰਗਾ ਸੋਈ ਦੇਵਤਾ ਹਰ ਪਿਤਾ ਸੁਖਦਾਇਕ ਬਸ ਅਸੀਂ ਉਹਦੇ ਬੀਬੇ ਪੁੱਤ ਬਣੀਏ ਸਾਰੇ ਉਹਨੂੰ ਖੁਸ਼ ਕਰੀਏ ਤੇ ਉਹ ਕਹਿੰਦਾ ਮੈਂ ਤੇ ਖੁਸ਼ ਹੀ ਇੱਦਾਂ ਹੁੰਦਾ ਮੈਂ ਵਾਰ ਨੇ ਭਲੇ ਹਾਰ ਨੇ ਲੱਖ ਭਰੀਆ ਨਾਮ ਉਹ ਨਾਮ ਸਾਹਿਬ ਤੋਂ ਪ੍ਰਾਣ ਹੁੰਦੀ ਹੈ ਜਿਹਦੇ ਵਿੱਚ ਨਾਮ ਵੱਸਦਾ ਕਹਿੰਦੇ ਧਰਮਾਂ ਦਾ ਵਸਿਆ ਸੋਈ ਜੈ ਜੈਕਾਰ ਕਰੇ ਫਿਰ ਆਪਾਂ ਯਤਨ ਕਰੀਏ ਬੜਾ ਸਰਲ ਜਿਹਾ ਸ਼ਬਦ ਮੈਂ ਪਹਿਲਾਂ ਇਸ ਕਰਕੇ ਨਹੀਂ ਆਖਿਆ ਗੁਰੂ ਕੇ ਸਾਰੇ ਕੀਰਤੀਆਂ ਬੈਠੇ ਭਾਈ ਸਾਹਿਬ ਜੀ ਬੈਠੇ ਇਹ ਜਾਣਦੇ ਨੇ ਵੀ ਇਹ ਜਿਹੜੇ ਔਖੇ ਸ਼ਬਦ ਥੋੜ੍ਹੇ ਦਿੱਤਾ ਜਾਂ ਔਖੀਆਂ ਨੇ ਤੇ ਮੈਨੂੰ ਪਤਾ ਸੀ ਗਾਇਆ ਨਹੀਂ ਜਾਣਾ ਪਰ ਇਹ ਗੱਲ ਤੇ ਸਾਰੇ ਆਪ ਜੀ ਗਾ ਸਕਦੇ ਹੋ ਪ੍ਰੇਮ ਦਾ ਸਬੂਤ ਦਿਓ ਬੜੇ ਪਿਆਰ ਨਾਲ ਸਾਰੀ ਸੰਗਤ ਕੀ ਬਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਕਰੀਏ।